फिर जावे तां जावे, मेरा सिक्खी सिद्धक ना जावे। संत ज्ञानी करतार सिंह जी खालसा दमदमी टकसाल दे 13वें मुखी उन्हां दे सचखंड प्याने दे आखरी बचन मैं तुहाडे नाल सांझे करन लगा। जुलाई 1977 दी गल है कि संत ज्ञानी करतार सिंह जी खालसा पिंडरां वाले महापुरश जत्थे दे समेत मलसिया नगर नेड़े नकोदर जिला जलंधर विच कथा कीर्तन करन लई पहुंचे हुए सन। संत महापुरश एक दिन दे विच दो दो तीन तीन चार चार कथावां करदे सन। एक बार दी गल है किसी सिंह ने महापुरशां नूं संत करतार सिंह जी खालसा पिंडरां वालियां नूं कहा कि महापुरशो आप जी इन्नी इन्नी वार कथा करदे हो, शरीर नूं बड़ी खेचल हुंदी है, शरीर थक जांदा है, ते थोड़ा आपां घटा दईए। तां संत करतार सिंह जी खालसा पिंडरां वाले महापुरशां ने अंतरजामी सन, उन्होंने भविख नूं जाणदिआं होइआं वचन कीते कि सिंघो शरीर नूं खेचल हुंदी है कोई गल नहीं, पर साडे पास समां बहुत घट है। सिंघां दे समझ ना लगी कि संत इह गल क्यों कहिंदे ने कि समां बहुत घट है। दरअसल ओह इशारा सी उन्हां दा भर जोबन दे विच शरीर नूं छड्ड जाण दा। नकोदर जदों पहुंचे हुए सन मलसिया नगर, उत्थे दे भाई ज्ञान सिंह ने संत ज्ञानी करतार सिंह जी खालसा पिंडरां वालियां नूं बेनती कीती कि महापुरशो आप जी दा आखरी दीवान है, इस तों बाद आप जी ने चले जाणा है, आप जी फिर मुड़ के प्रोग्राम बनाओ भी मुड़ के कदों आउणा है, साडे नगर विच कदों प्रोग्राम बनाउणा। संत ज्ञानी करतार सिंह जी खालसा पिंडरां वालियां ने बड़े प्यार दे नाल वचन कीते, बाणी दी पंक्ति पढ़ी, भाई ज्ञान सिंह दे मोढे ते हथ रख के आख्या, भाई ज्ञान सिंह बहर हम काहे आवेंगे, आवन जाना हुक्म तिसै का हुक्मै बुझ समावेंगे। गुरु ग्रंथ साहब दी बाणी दी पंक्ति पढ़ के आख्या जी दे अर्थ सन असी मुड़ के क्यों आवांगे, आउणा जाणा वाहिगुरू दा हुक्म है, ते असी उहदा हुक्म बुझ लिया ते हुक्म बुझ के उहदे विच समा जावांगे। ये बचन सन महापुरशां दे, संत ज्ञानी करतार सिंह जी खालसा पिंडरां वालियां दे। भाई ज्ञान सिंह नूं इह गल दी समझ ना लगी, उस तों बाद दीवान विच चले गए। जदों दीवान सजिया ना ते भरे दीवान दे विच जिस वेले संत ज्ञानी करतार सिंह जी खालसा पिंडरां वाले पहुंचे ते रागी सिंह गुरु घर दे जिहड़े दमदमी टकसाल दे हजूरी कीर्तनीए सन, भाई राम सिंह, भाई गुरमेल सिंह, भाई सुरजीत सिंह जी टकसाल दे रागी सन, ये कीर्तन कर रहे सन ते संत ज्ञानी करतार सिंह जी खालसा पिंडरां वालियां ने सुनेहा भेज के सिंघां नूं आख्या कि सिंघो आ शब्द बाणी दा पढ़ के सुनाओ। सिंघां ने महापुरशां दे कहण दे उत्ते इह शब्द दुबारा पढ़ के सुनाया, बहर हम काहे आवेंगे, आवन जाना हुक्म तिसै का हुक्मे बुझ समावेंगे। उस तों बाद संत ज्ञानी करतार सिंह जी खालसा पिंडरां वालियां ने कथा आरंभ कर दिती। लगभग 2.5-3 घंटे महापुरशां ने आखिरी दीवान सी वचन कीते। तुसी हैरान रह जाओगे, संत ज्ञानी करतार सिंह जी खालसा जी ने उस दिन कीर्तन सोहले दी बाणी दी कथा कीती, शब्दां दी कथा कीती बड़े बैरागमई, और संत ज्ञानी करतार सिंह जी खालसा ने पिंडरां वाले महापुरशां ने दसिया कि ये जिहड़ी बाणी है गुरसिख दे नितनेम दे विच है, जरूरी अंग है, हरेक गुरसिख हर रोज़ सोहले साहब दा पाठ करे सौण तों पहलां। और बड़े गंभीर अते बैरागमई बचन करदिआं होइआं महापुरशां ने बचन कीते। असल विच तां गुरसिखो उच्ची अवस्था तां तदे मन्नी है जे गुरसिख अपने ज्यौंदे जी अपना कीर्तन सोहला पढ़ जाए, भाव अपने ज्यौंदे जी उह अपने गुरू नूं मना लए ते अपना सोहला आप ही पढ़ जाए तां चंगी गल है, क्योंकि सोहले दी बाणी गुरसिख दे चढ़ाई करन तों बाद उहदे संस्कार तों बाद पढ़ी जांदी है। जिस वेले उधरों दा संस्कार आरंभ हो जांदा है उधरों सोहले दा पाठ भाई जी पढ़न लग जांदे आ। पर महापुरशां ने इह पढ़िया और एक धारना पढ़ी संत ज्ञानी करतार सिंह जी खालसा पिंडरां वालियां ने दीवान दी समाप्ति दे उत्ते। उह धारना सी फिर होणगे सबबां नाल मेले, नदियां तों नीर विछड़े। इह जदों धारना संत ज्ञानी करतार सिंह जी खालसा पिंडरां वालियां ने पढ़ी ना, साध संगत बड़े हैरान रह गए। बाणी दी पंक्ति पढ़ी, नदियां वा विछुन्ने आ
ਨਦੀਆਂ ਵਾਹ ਵਿਛੁੰਨਿਆਂ। ਫਿਰ ਸੰਗਤਾਂ ਨੇ ਪੜਿਆ, ਨਦੀਆਂ ਵਾਹ ਵਿਛੁੰਨਿਆਂ, ਨਦੀਆਂ ਵਾਹ ਵਿਛੁੰਨਿਆਂ। ਮੇਲਾ ਸੰਜੋਗੀ ਰਾਮ, ਮੇਲਾ ਸੰਜੋਗੀ ਰਾਮ, ਨਦੀਆਂ ਵਾਹ ਵਿਛੁੰਨਿਆਂ, ਨਦੀਆਂ ਵਾਹ ਵਿਛੁੰਨਿਆਂ। ਇਹਦਾ ਅਰਥ ਹੈ ਨਦੀਆਂ ਤੋਂ ਨਾਲੇ ਵਿਛੜ ਗਏ, ਹੁਣ ਮੇਲੇ ਸੰਜੋਗੀ ਨਾਲ ਕਦੇ ਹੋਣਗੇ। ਇਉਂ ਮਹਾਂਪੁਰਸ਼ਾਂ ਨੇ ਸਾਰੀਆਂ ਸੰਗਤਾਂ ਨੂੰ ਅੰਮ੍ਰਿਤ ਛਕਣ ਲਈ ਪ੍ਰੇਰਿਆ, ਗੁਰੂ ਸ਼ਬਦ ਨਾਲ ਜੋੜਿਆ। ਔਰ ਦੀਵਾਨ ਦੀ ਸਮਾਪਤੀ ਤੋਂ ਬਾਅਦ ਮਹਾਂਪੁਰਸ਼ ਜਦੋਂ ਆਏ, ਸੰਗਤ ਇਕੱਠੀ ਹੋਈ, ਮਹਾਂਪੁਰਸ਼ਾਂ ਨੇ ਸੰਗਤਾਂ ਨੂੰ ਆਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ 400 ਸਾਲ ਆ ਰਿਹਾ, ਦਮਦਮੀ ਟਕਸਾਲ ਦੇ ਵਿੱਚ ਵੱਲੋਂ ਨਗਰ ਕੀਰਤਨ ਆਉਣਗੇ ਵੱਖੋ ਵੱਖਰੇ ਸ਼ਹਿਰਾਂ ਵੱਲੋਂ। ਸੰਗਤ ਜੀ, ਤੁਸੀਂ ਵੀ ਆਪਣੇ ਸ਼ਹਿਰ ਦੇ ਵਿੱਚੋਂ ਸੰਗਤ ਇਕੱਠੀ ਕਰਕੇ ਨਗਰ ਕੀਰਤਨ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਲੈ ਕੇ ਜਾਣਾ। ਨਾਲੇ ਵੀ ਵਚਨ ਕੀਤਾ, ਮੇਰਾ ਸਰੀਰ ਭਾਵੇਂ ਹੋਵੇ ਭਾਵੇਂ ਨਾ ਹੋਵੇ, ਹੋ ਸਕਦਾ ਹੈ ਮੇਰੀ ਥਾਂ ਕਿਸੇ ਹੋਰ ਦਾ ਸਰੀਰ ਹੋਵੇ, ਪਰ ਸਰੀਰਾਂ ਨਾਲ ਮੋਹ ਨਹੀਂ ਕਰਨਾ, ਆਪਾਂ ਗੁਰ ਸ਼ਬਦ ਨਾਲ ਜੁੜਨਾ ਹੈ। ਇਉਂ ਮਹਾਂਪੁਰਸ਼ਾਂ ਨੇ ਇਹ ਵਚਨ ਕੀਤੇ। ਭਾਈ ਗਿਆਨ ਸਿੰਘ ਮਲਸੀਆਂ ਵਾਲਿਆਂ ਨੇ ਪੁੱਛਿਆ ਵੀ ਕਿ ਮਹਾਂਪੁਰਸ਼ੋ, ਆਪ ਜੀ ਨੇ ਅੱਜ ਬੜੇ ਰਮਝਾਂ ਭਰੇ ਬੋਲ ਬੋਲੇ ਨੇ, ਤੁਸੀਂ ਪਹਿਲਾਂ ਆਖਿਆ ਕਿ ਤੁਹਾਡੇ ਨਗਰ ਮੁੜ ਆਈਏ ਕਿ ਨਾ ਆਈਏ, ਬਾਣੀ ਦੀ ਪੰਕਤੀ ਪੜ੍ਹੀ ਬਹੁਰ ਹਮ ਕਾਹੇ ਆਵਾਂਗੇ, ਦੀਵਾਨ ਦੇ ਵਿੱਚ ਤੁਸੀਂ ਫਿਰ ਸ਼ਬਦ ਉਹੀ ਪੜ੍ਹਾਇਆ, ਸੋਹਲੇ ਦੀ ਕਥਾ ਕੀਤੀ, ਔਰ ਫਿਰ ਤੁਸੀਂ ਆਖਰੀ ਸਮਾਪਤੀ ਦੇ ਉੱਤੇ ਬਾਣੀ ਦੀ ਪੰਕਤੀ ਪੜ੍ਹੀ, ਨਦੀਆਂ ਵਾਹ ਵਿਛੁੰਨਿਆਂ, ਮੇਲਾ ਸੰਜੋਗੀ ਰਾਮ, ਔਰ ਹੁਣ ਫਿਰ ਤੁਸੀਂ ਇਹ ਵਚਨ ਕਹਿ ਰਹੇ ਹੋ ਕਿ ਫਿਰ ਪਤਾ ਨਹੀਂ ਉਸ ਨਗਰ ਕੀਰਤਨ ਵਿੱਚ ਸਾਡਾ ਸਰੀਰ ਹੋਵੇ ਜਾਂ ਨਾ ਹੋਵੇ, ਹੋ ਸਕਦਾ ਕਿਸੇ ਹੋਰ ਗੁਰਮੁਖ ਦੀ ਸੇਵਾ ਹੋਵੇ। ਇਹ ਆਪ ਜੀ ਕੀ ਬੋਲ ਰਹੇ ਹੋ, ਆਪ ਜੀ ਨੇ ਇਹ ਵਚਨ ਕਿਉਂ ਕਹੇ? ਤਾਂ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਨੇ ਆਖਿਆ, ਕਹਿਣ ਲੱਗੇ, ਅਸੀਂ ਆਪਣੇ ਵੱਲੋਂ ਕੁਝ ਨਹੀਂ ਕਿਹਾ, ਜੋ ਕੁਝ ਵੀ ਅਸੀਂ ਬੋਲਿਆ ਇਹ ਉਹੀਓ ਕੁਝ ਬੋਲਿਆ ਜੋ ਸਾਡੇ ਤੋਂ ਕਲਗੀਧਰ ਪਿਤਾ ਬਾਜਾਂ ਵਾਲੇ ਦਸ਼ਮੇਸ਼ ਪਿਤਾ ਨੇ ਖਵਾਇਆ, ਅਸੀਂ ਉਹੀਓ ਵਚਨ ਬੋਲੇ ਨੇ। ਬਸ ਸੰਗਤ ਤੋਂ ਆਗਿਆ ਲੈ ਕੇ ਸੰਤ ਗਿਆਨੀ ਕਰਤਾਰ ਸਿੰਘ ਜੀ ਵਾਪਸ ਚਾਲੇ ਪਾਏ ਆ। ਰਸਤੇ ਵਿੱਚ ਗੱਡੀ ਦੇ ਵਿੱਚ ਬੈਠੇ ਸਨ, ਰਸਤੇ ਵਿੱਚ ਗੱਡੀ ਰੁਕਵਾ ਕੇ ਆਪਣੇ ਨਾਲ ਦੇ ਗੜਵਈ ਭਾਈ ਗੁਰਮੁਖ ਸਿੰਘ ਨੂੰ ਦੂਜੀ ਥਾਂ ਬੈਠਣ ਲਈ ਕਹਿ ਦਿੱਤਾ, ਆਪ ਉਹਦੀ ਵਾਲੀ ਥਾਂ ਬੈਠ ਗਏ, ਸਿਮਰਨ ਕਰਦੇ ਜਾ ਰਹੇ ਸਨ। ਮੀਂਹ ਪੈ ਗਿਆ, ਗੱਡੀ ਤਿਲਕੀ, ਮੀਂਹ ਦੇ ਵਿੱਚ ਗੱਡੀ ਤਿਲਕ ਕੇ ਇੱਕ ਤੂਤ ਵਿੱਚ ਜਾ ਵੱਜੀ, ਅਤੇ ਉੱਥੇ ਹੀ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦਾ ਬੜਾ ਭਿਆਨਕ ਐਕਸੀਡੈਂਟ ਹੋਇਆ। ਉਹਦੇ ਨਾਲ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੇ ਪੱਸਲੀਆਂ ਸਨ, 6 ਪੱਸਲੀਆਂ ਟੁੱਟ ਕੇ ਅੰਦਰ ਚਲੀਆਂ ਗਈਆਂ ਸਨ। ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਨੂੰ ਫਿਰ CMC ਹਸਪਤਾਲ ਲੁਧਿਆਣੇ ਵਿਖੇ ਭਰਤੀ ਕੀਤਾ ਗਿਆ। ਹੈਰਾਨੀ ਦੀ ਗੱਲ ਹੈ, ਜਿਹੜੇ ਉੱਥੇ ਡਾਕਟਰ ਸਨ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਸੰਤਾਂ ਦਾ ਓਪਰੇਸ਼ਨ ਕਰਨ ਦੀ। ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਬੜੀ ਸੇਵਾ ਨਿਭਾਈ, ਸੰਗਤਾਂ ਨੂੰ ਪਤਾ ਲੱਗਾ ਸੰਗਤਾਂ ਬਹੁਤ ਆਈਆਂ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਉਹ ਰੋਜ਼ 5 ਗ੍ਰੰਥੀ ਦਾ ਨਿਤਨੇਮ ਸੰਤ ਬਾਬਾ ਕਰਤਾਰ ਸਿੰਘ ਜੀ ਨੂੰ ਸੁਣਾਉਂਦੇ ਸਨ, 2 ਪਾਠ ਸੁਖਮਨੀ ਸਾਹਿਬ ਦੇ ਸੁਣਾਉਂਦੇ ਸਨ। ਜਦੋਂ ਡਾਕਟਰਾਂ ਨੇ ਗੱਲ ਆਖੀ ਨਾ ਕਿ ਇਹਨਾਂ ਦਾ ਸਰੀਰ ਦਾ ਬਚਾਅ ਹੋ ਸਕਦਾ, ਇਹਨਾਂ ਦਾ ਓਪਰੇਸ਼ਨ ਕਰਨਾ ਪਏਗਾ, ਜਦੋਂ ਸੰਤ ਕਰਤਾਰ ਸਿੰਘ ਜੀ ਪਿੰਡਰਾਂ ਵਾਲਿਆਂ ਬਾਰੇ ਇਹ ਗੱਲ ਗਿਆਨੀ ਸੰਤ ਬਾਬਾ ਠਾਕੁਰ ਸਿੰਘ ਜੀ ਨੂੰ ਪੁੱਛੀ, ਸੰਤ ਬਾਬਾ ਠਾਕੁਰ ਸਿੰਘ ਨੇ ਕਹਿ ਦਿੱਤਾ ਕਿ ਸੰਤ ਗਿਆਨੀ ਕਰਤਾਰ ਸਿੰਘ ਜੀ ਨੇ ਨਹੀਂ ਮੰਨਣਾ ਕਿ ਓਪਰੇਸ਼ਨ ਦੇ ਲਈ, ਕਿਉਂਕਿ ਡਾਕਟਰਾਂ ਨੇ ਆਖਿਆ ਜੇ ਓਪਰੇਸ਼ਨ ਕਰਾਂਗੇ ਤਾਂ ਸਰੀਰ ਦੇ ਰੋਮ ਕੱਟਣੇ ਪੈਣਗੇ। ਪਰ ਸੰਤ ਗਿਆਨੀ ਕਰਤਾਰ ਸਿੰਘ ਕੋਲ ਜਿਸ ਵੇਲੇ ਗਏ ਨਾ ਪੁੱਛਣ ਲਈ ਕਿ ਮਹਾਂਪੁਰਸ਼ੋ ਤੁਹਾਡਾ ਓਪਰੇਸ਼ਨ ਕਹਿੰਦੇ ਆ, ਸਰੀਰ ਦੇ ਰੋਮ ਕੱਟਣੇ ਪੈਣਗੇ, ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਨਾ ਕਰ ਦਿੱਤਾ ਇੱਦਾਂ, ਕਿਉਂਕਿ ਬੋਲਦੇ ਤਾਂ ਨਹੀਂ ਸਨ, ਇੱਦਾਂ ਨਾ ਕਰਕੇ ਇੱਦਾਂ ਹੱਥ ਕਰ ਦਿੱਤਾ ਗਰਦਨ ਦੇ ਉੱਤੇ, ਜਿਹਦਾ ਮਤਲਬ ਸੀ ਮੇਰੀ ਗਰਦਨ ਤਾਂ ਲੱਥ ਸਕਦੀ ਹੈ ਪਰ ਮੇਰੇ ਸਰੀਰ ਦੇ ਰੋਮ ਨਹੀਂ ਕੱਟੇ ਜਾ ਸਕਦੇ। ਜਿਸ ਤਰ੍ਹਾਂ ਮਹਾਂਪੁਰਸ਼ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਪੜ੍ਹਦੇ ਹੁੰਦੇ ਸਨ ਨਾ ਧਾਰਨਾ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿੱਧਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿੱਧਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿੱਧਕ ਨਾ ਜਾਵੇ। ਇਹ ਧਾਰਨਾ ਪੜ੍ਹਦੇ ਹੁੰਦੇ ਸਨ, ਉਹਨੂੰ ਪੂਰੀ ਨਿਭਾ ਗਏ। ਪਰ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਇਉਂ ਆਪਣੇ ਇਸ 5 ਭੂਤਕ ਸਰੀਰ ਨੂੰ ਤਿਆਗ ਕੇ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਕੇ ਸੱਚਖੰਡ ਵਿਰਾਜਮਾਨ ਹੋ ਗਏ ਸਨ। ਐਸੇ ਕਰਨੀ ਵਾਲੇ ਮਹਾਂਪੁਰਸ਼, ਉਹਨਾਂ ਦੀਆਂ ਜੀਵਨ ਦੀਆਂ ਅਨੋਖੀਆਂ ਅਲੌਕਿਕ ਘਟਨਾਵਾਂ ਸੁਣ ਕੇ ਸਾਨੂੰ ਸਿੱਖੀ ਵੱਲ ਪ੍ਰੇਰਿਤ ਹੋ ਕੇ ਗੁਰਸਿੱਖੀ ਕਮਾਉਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।